ਕਿੰਨਾ ਸੋਹਣਾ ਪੰਜਾਬ ਹੋਵੇ ਜੇ ਹੱਥ ਵਿੱਚ ਕਿਤਾਬ ਹੋਵੇ, ਖਾਣ ਪੀਣ ਨੂੰ ਚੰਗਾ ਹੋਵੇ, ਬੋਲਦਾ ਨਾ ਕੋਈ ਮੰਦਾ ਹੋਵੇ, ਕਿੰਨਾ ਚੰਗਾ ਹੋਵੇ। ਕਿਉਂਕਿ ਸੁਲਤਾਨਪੁਰ ਨਗਰੀ ਗੁਰੂ ਨਾਨਕ ਸਾਹਿਬ ਜੀ ਦੀ ਆਪਣੀ ਨਗਰੀ ਹੈ ਕਿ ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਜ਼ਿਆਦਾ ਟਾਈਮ ਸਪੈਂਡ ਕੀਤਾ ਹੈ। ਉਹਨਾਂ ਨੇ ਇੱਥੇ 13-13 ਤੋਲਿਆ ਅਤੇ ਉਸ ਕਰਕੇ ਆਪਣਾ 13-13 ਲਾਇਬ੍ਰੇਰੀ ਦਾ ਨਾਮ ਰੱਖਿਆ ਕਿ ਸਾਰਿਆਂ ਨੂੰ ਆਪਣੀ ਲਾਇਬ੍ਰੇਰੀ ਲੱਗੇ। ਜਿਵੇਂ ਆਹ ਪੰਜਾਬ ਦਾ ਨਕਸ਼ਾ ਬਣਾਇਆ ਪਿਆ ਹੈ, ਪੰਜਾਬ ਦੇ ਨਕਸ਼ੇ 'ਚ ਆਪਣੀ ਮਾਂ ਬੋਲੀ ਜਿਹੜੀ ਆਪਣੀ ਜੜ੍ਹਾਂ ਸੀ ਕਿ ਜਿਹੜੇ ਬਜ਼ੁਰਗ ਆਮ ਡੇਲੀ ਲਾਈਫ 'ਚ ਯੂਜ਼ ਕਰਦੇ ਵੱਖਰ ਸੀ, ਉਹ ਲਿਖੇ ਹੋਏ ਨੇ। ਹੋਰ ਨਾ ਕਹੀਦਾ ਜੱਬੋਵਾਲੀ ਹੈ, ਕਿਉਂਕਿ ਆਪਣੇ ਪਿੰਡ ਦਾ ਨਾਂ ਜੱਬੋਵਾਲ ਹੈ। ਅਤੇ ਇਹ ਚਲੋ ਚਲੀ ਦਾ ਮੇਲਾ, ਇੱਕ ਪਲ ਬਹਿ ਸਜਣਾ ਕਿ ਜਿੰਨਾ ਟਾਈਮ ਆਪਾਂ ਕਿਤਾਬਾਂ ਨਾਲ ਸਪੈਂਡ ਕਰ ਸਕਦੇ ਜ਼ਰੂਰ ਕੀਤਾ ਜਾਵੇ। ਜ਼ਿੰਦਗੀ ਜ਼ਿੰਦਾਬਾਦ ਕਿਤਾਬ 'ਚੋਂ ਆਪਾਂ ਨੂੰ ਗਿਆਨ ਮਿਲਦਾ, ਉਹ ਅੱਖਰ ਦਿਖਾਏ ਗਏ ਅੱਖਰਾਂ ਨਾਲ ਗਿਆਨ ਆ ਕਿ ਜ਼ਿੰਦਗੀ ਜ਼ਿੰਦਾਬਾਦ ਹੈ, ਕਿ ਜੇ ਆਪਾਂ ਜ਼ਿੰਦਗੀ ਨੂੰ ਹੱਸ ਕੇ ਖੇਡ ਕੇ ਜੀਵਾਂਗੇ ਤਾਂ ਉਹ ਜ਼ਿੰਦਗੀ ਜ਼ਿੰਦਾਬਾਦ ਹੈ। ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ, ਕਿ ਜਿਹੜਾ ਮਨੁੱਖ ਹੈ ਕਿ ਉਹ ਮਤਲਬ ਕਿ ਆਪਣੇ ਸੁਪਨੇ ਮਾਰ ਦਿੰਦਾ ਹੈ, ਉਹ ਇੱਕ ਸਮਾਂ ਜੀ ਨਹੀਂ ਰਿਹਾ ਹੁੰਦਾ, ਅਤੇ ਅਸੀਂ ਆਪਣੇ ਸੁਪਨੇ ਨਹੀਂ ਮੰਨਦੇ। ਆਹ ਪਲਾਸਟਿਕ ਦੀਆਂ ਬੋਤਲਾਂ ਜਿਵੇਂ ਆਮ ਲੋਕਾਂ ਨੇ ਸੁੱਟੀਆਂ ਹੁੰਦੀਆਂ, ਅਸੀਂ ਉਹਨੂੰ ਰੰਗ ਕਰਕੇ ਪੇਂਟ ਕਰਕੇ ਉਹਦੇ ਵਿੱਚ ਖੂਬਸੂਰਤੀ ਵਧਾਤੀ। ਇੱਕ ਬੈਸਟ ਫਰੋਮ ਵੇਸਟ ਕਹਿੰਦੇ ਆ ਨਾ, ਜਿਹਦੇ ਆਪਾਂ ਕਿ ਕਬਾੜ 'ਚ ਚੀਜ਼ਾਂ ਚੱਕ ਕੇ ਵੀ ਤੁਸੀਂ ਬਹੁਤ ਸੋਹਣਾ ਸਜਾ ਸਕਦੇ ਹੋ, ਉਹਨਾਂ ਨੂੰ ਬਸ ਨਜ਼ਰੀਆ ਤੁਹਾਡਾ ਜੇ ਵਧੀਆ ਹੋਏ ਤਾਂ ਤੁਸੀਂ ਕੁਛ ਵੀ ਕਰ ਸਕਦੇ। ਪੰਜ ਕੱਕਿਆਂ ਦਾ ਜਵਾਬ ਕੱਕਾ ਦਿੰਦਾ ਹੈ, ਕਿਉਂ ਕਦੋਂ ਕਿਵੇਂ ਕਿੱਦਾਂ ਕਿੱਥੇ ਦਾ ਜਵਾਬ ਤੁਹਾਨੂੰ ਕਿਤਾਬ ਦਿਓ। ਇੰਨੀਆਂ ਕਿਤਾਬਾਂ ਪਈਆਂ ਨੇ ਅਤੇ ਕਿੰਨੀ ਸੋਹਣੀ ਤਰ੍ਹਾਂ ਇਹਨੂੰ ਅੰਦਰੋਂ ਵੀ ਲਾਇਬ੍ਰੇਰੀ ਨੂੰ ਸਜਾਇਆ ਗਿਆ, ਜਿੰਨੀ ਬਾਹਰੋਂ ਸੋਹਣੀ ਲੱਗਦੀ ਹੈ, ਜਿੰਨੀ ਬਾਹਰੋਂ ਖੂਬਸੂਰਤ ਬਣਾਇਆ ਗਿਆ ਕੁਦਰਤ ਦੇ ਨਾਲ, ਤਾਂ ਉਨੀ ਅੰਦਰੋਂ ਵੀ ਬਹੁਤ ਖੂਬਸੂਰਤ ਬਣਾਇਆ। ਗਮਲੇ ਰੱਖੇ ਗਏ ਨੇ ਅਤੇ ਨਾਲ ਅਲਮਾਰੀਆਂ ਨੇ ਜਿੱਥੇ ਕਿਤਾਬਾਂ ਨੂੰ ਸੋਹਣੀ ਤਰ੍ਹਾਂ ਸਜਾਇਆ ਗਿਆ, ਉਹਨਾਂ ਨੂੰ ਰੱਖਿਆ ਗਿਆ। ਕਿ ਟਾਇਰ ਘਰਾਂ 'ਚ ਵੇਸਟੇਜ ਆਮ ਸਕੂਟਰਾਂ ਦੇ ਪਹਿਲਾਂ ਬਜ਼ੁਰਗ ਰੱਖੇ ਹੁੰਦੇ ਸੀ ਕਿ ਉਹਨਾਂ 'ਚ ਮੱਛਰ ਸਿਉਂ ਰਿਹਾ, ਅਤੇ ਬਟ ਅਸੀਂ ਉਸਨੂੰ ਰੰਗ ਕਰਕੇ ਉਸ 'ਤੇ ਫੱਟੀਆਂ ਲਗਾ ਤੀਆਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਕਿ ਆਪਣੇ ਕੋਈ ਆ ਕੇ ਕੁਐਸਚਨ ਕਰੇ ਕਿ ਕਿਤਾਬ ਦਾ ਕੀ ਅਹਿਮੀਅਤ ਆ, ਕਿ ਉਸ ਨੂੰ ਪਹਿਲਾਂ ਉਸਨੂੰ ਆਪ ਕਹੀਦਾ ਕਿ ਖੁਦ ਪੜ੍ਹ, ਜਿਵੇਂ ਸੋਚਣ ਸਿੱਖਣ ਲਈ, ਧੀਰਜ ਨਰਮਾਈ ਲਈ, ਸੰਜਮ ਸ਼ਾਂਤੀ ਲਈ, ਮਹਾਨ ਲੋਕਾਂ ਦੀ ਸੰਗਤ ਲਈ, ਜ਼ਿੰਦਗੀ ਦੇ ਮਕਸਦ ਸਮਝਣ ਲਈ, ਕੁਦਰਤ ਦੇ ਨਾਲ ਜੁੜਨ ਲਈ। ਕਿਤਾਬਾਂ ਰੱਖੀਆਂ ਇੱਥੇ? ਮੈਮ ਇੱਥੇ ਕਿਤਾਬਾਂ ਦਾ 3,000 ਦੇ ਨੀਅਰ ਅਬਾਊਟ ਕਿਤਾਬਾਂ ਹੈਗੀਆਂ। ਹਰੇਕ ਤਰ੍ਹਾਂ ਦਾ ਟੇਸਟ ਹੈ, ਜਿਵੇਂ ਆਈਲੈਟਸ ਦੀਆਂ ਕਿਤਾਬਾਂ, ਮਤਲਬ ਕਿ ਨੌਲੇਜ ਦੀਆਂ ਕਿਤਾਬਾਂ ਹੋ ਗਈਆਂ, GK ਦੀਆਂ ਕਿਤਾਬਾਂ ਹੋ ਗਈਆਂ, ਕਰੰਟ ਅਫੇਅਰ ਹੋ ਗਈਆਂ, ਭਗਤ ਸਿੰਘ ਜੀ ਦੀ ਭਗਤ ਸਿੰਘ ਦੀਆਂ ਕਿਤਾਬਾਂ ਹੋ ਗਈਆਂ, ਮਤਲਬ ਹਰੇਕ ਤਰ੍ਹਾਂ ਦੀਆਂ ਤੁਹਾਨੂੰ ਕਿਤਾਬਾਂ ਮਿਲ ਜਾਣੀਆਂ। ਕੋਈ ਇੱਦਾਂ ਦਾ ਟੇਸਟ ਨਹੀਂ ਹੋਏਗਾ ਜਿਹੜਾ ਸਾਡੇ ਕੋਲ ਨਾ ਕਿਤਾਬ ਹੋਏਗਾ, ਈਵਨ 1980 ਦਾ ਲਿਟਰੇਚਰ ਹੀ ਮਿਲ ਜਾਏਗਾ। ਨਾਲੇ ਬੈਠਣ ਲਈ ਵੀ ਬਹੁਤ ਸੋਹਣੀ ਜਗ੍ਹਾ ਬਣਾ ਦਿੱਤੀ। ਉਹੀ ਮੈਮ ਕਿ ਮਤਲਬ ਕਿ ਬਾਹਰ ਕਿਸੇ ਨੇ ਬਹਿ ਕੇ ਕਿਤਾਬ ਪੜ੍ਹਨੀ ਹੈ, ਕੁਦਰਤ ਦੇ ਨਾਲ ਕਿਤਾਬ ਪੜ੍ਹਨੀ ਹੈ ਅਤੇ ਕੁਦਰਤ ਦੇ ਨਾਲ ਕਿਤਾਬ ਪੜ੍ਹ ਸਕਦਾ ਹੈ। ਜਿਵੇਂ ਕਹਿੰਦੇ ਹੁੰਦੇ ਮੈਂ ਰੁੱਖਾਂ ਦੇ ਸਾਹਮਣੇ ਬੈਠਾ ਕਿਤਾਬ ਪੜ੍ਹੀ ਜਾਵਾਂ, ਮੈਨੂੰ ਇੰਜ ਲੱਗੀ ਜਾਵੇ ਜਿਵੇਂ ਮੈਂ ਆਪਣੀ ਮਾਂ ਨਾਲ ਗੱਲਾਂ ਕਰੀ ਜਾਵਾਂ, ਕਿ ਜਿੱਦਾਂ ਮਾਂ ਦਾ ਜਿਹੜਾ ਨਿੱਘ ਵਾ ਉਹ ਤੁਸੀਂ ਕੁਦਰਤ ਤੋਂ ਮਾਣ ਸਕਦੇ ਆ। ਨੌਜਵਾਨਾਂ 'ਚ ਖਾਸ ਤੌਰ 'ਤੇ ਭੰਡਿਆ ਗਿਆ ਨਿਸ਼ੇੜੀ ਹੈ ਕਿ ਉਹ ਦਾਗ ਲਾਉਣ 'ਚ ਅਸੀਂ ਸਫਲ ਹੋਏ ਹਾਂ, ਕਿ ਜੇ ਅਸੀਂ ਲਾ ਸਕਦੇ ਹਾਂ ਮੈਨੂੰ ਲੱਗਦਾ ਹੋਰ ਯੰਗ ਮੁੰਡੇ ਮੇਰੇ ਤੋਂ ਵਧੀਆ ਹੋਣਗੇ, ਜਿਹੜੇ ਸਾਹਿਤ ਨਾਲ ਪਿਆਰ ਕਰਦੇ ਹੋਣਗੇ ਹੋਰ ਲਾ ਸਕਦੇ ਆ। ਟਾਈਮ ਕਿੰਨਾ ਹੋ ਗਿਆ, ਕਿੰਨਾ ਸਮੇਂ ਹੋ ਗਿਆ ਲਾਇਬ੍ਰੇਰੀ ਖੋਲ੍ਹੀ ਨੇ? ਮੈਮ 1.5 ਮੰਥ ਹੋਇਆ ਇੱਥੇ ਲਾਇਬ੍ਰੇਰੀ ਓਪਨ ਨੂੰ, ਬਟ 2-3 ਮੰਥ ਪਹਿਲਾਂ ਅਸੀਂ ਘਰ ਓਪਨ ਕੀਤੀ ਸੀ, ਉਦੋਂ ਰਿਸਪੋਂਸ ਵਧੀਆ ਆਉਣ ਲੱਗ ਪਿਆ, ਫਿਰ ਸਾਨੂੰ ਲੱਗਾ ਕਿ ਪ੍ਰੋਪਰਲੀ ਲਾਇਬ੍ਰੇਰੀ ਬਣਾਈ ਜਾਵੇ। ਇਹ ਸਾਰੀ ਪੇਂਟਿੰਗਾਂ ਆਪ ਕੀਤੀਆਂ ਕਿਉਂਕਿ ਸ਼ੌਂਕ ਸੀ। ਉਹ ਕਹਿੰਦੇ ਹੁੰਦੇ ਕਿ ਆਪਣੇ 'ਚ ਜਦੋਂ ਕਿਤਾਬਾਂ ਪੜ੍ਹਦੇ ਹਾਂ ਆਪਾਂ ਨੂੰ ਕ੍ਰੀਏਟੀਵਿਟੀ ਆ ਜਾਂਦੀ ਹੈ, ਕਿ ਆਪਾਂ ਕੀ ਕਰਨਾ ਹੈ, ਕਿ ਕਿੱਦਾਂ ਕਰਨਾ ਹੈ, ਉਹ ਕ੍ਰੀਏਟੀਵਿਟੀ ਆਪਾਂ ਜਗਾਈ। ਅਤੇ ਫਿਰ ਇਹ ਕਮਰਾ ਖਾਲੀ ਸੀ ਅਤੇ ਇਹ ਮੋਟਰ ਨੂੰ ਜ਼ਿਆਦਾਤਰ ਲੋਕਾਂ ਨੇ ਭੰਡਿਆ ਪਿਆ ਕਿ ਲਾਈਕ ਐਵੇਂ ਕਹਿੰਦੇ ਕਿ ਛੇੜੀ ਲੋਕ ਵਰਤਦੇ ਆ, ਕਿ ਉਹ ਨੈਗੇਟਿਵਿਟੀ ਚੀਜ਼ ਤੋਂ ਪੋਜ਼ਿਟਿਵਿਟੀ ਚੀਜ਼ ਕੱਢੀ ਹੈ। ਕੋਰਨਰ ਬੜਾ ਸਪੈਸ਼ਲ ਜਿਹਾ ਲੱਗ ਰਿਹਾ, ਆਹ ਵੀ ਦੀਵਾਰ ਦਿਖਾ ਦਿੰਦੇ ਆ, ਦੀਵਾਰ 'ਤੇ ਕੀ ਲਿਖਿਆ, ਨਾਲੇ ਕੋਰਨਰ 'ਚ ਕੀ ਖਾਸ ਹੈ? ਇਹ ਕੋਰਨਰ ਮੈਮ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ ਕੁਝ ਸਥਰਾਂ ਲਿਖੀਆਂ ਗਈਆਂ ਨੇ, ਜਿਵੇਂ ਕੁਝ ਰੁੱਖ ਮੈਨੂੰ ਪੁੱਤ ਲੱਗਦੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਲੱਗਦੇ ਨੂੰਹਾਂ ਧੀਆਂ, ਕੁਝ ਰੁੱਖ ਲੱਗਦੇ ਪਾਂਗ ਭਰਾਵਾਂ। ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਕੁਦਰਤ ਇੱਕ ਆਪਣੀ ਹੈ, ਉਸਨੇ ਆਪਣੇ ਘਰ ਜਾ ਕੇ ਰੁੱਖ ਲਗਾਉਣਾ ਹੈ ਅਤੇ ਉਹ ਲਗਾ ਸਕਦਾ ਹੈ, ਜਾਂ ਕਿਸੇ ਨੇ ਖੇਤ ਦੇ ਆਲੇ ਦੁਆਲੇ ਲਗਾਉਣਾ ਹੈ ਉਹ ਲਗਾ ਸਕਦਾ, ਫ੍ਰੀ ਆਫ ਕੋਸਟ ਹੈ, ਕਿ ਨਾ ਹੀ ਤਾਂ ਕੋਈ ਕਿਤਾਬ ਦਾ ਕੋਸਟ ਹੈ, ਨਾ ਕਿਸੇ ਰੁੱਖ ਦਾ ਕੋਸਟ। ਹੁਣ ਤੱਕ ਕਿੰਨੀਆਂ ਕਿਤਾਬਾਂ ਇਸ਼ੂ ਹੋ ਗਈਆਂ, ਕਿੰਨੇ ਕੁ ਲੋਕ ਆ ਗਏ, ਕਿੰਨੇ ਕੁ ਵਿਜ਼ਿਟਸ ਹੋ ਗਏ? ਮੈਮ ਇੱਥੇ 250-300 ਦੇ ਨੀਅਰ ਅਬਾਊਟ ਕਿਤਾਬਾਂ ਇਸ਼ੂ ਹੋ ਗਈ ਹੈ, ਕੱਲ੍ਹ 280 ਕਿਤਾਬਾਂ ਇਸ਼ੂ ਕਰ ਚੁੱਕੇ ਸੀ, ਮਤਲਬ 1.5 ਮੰਥ ਦੇ ਵਿੱਚ
ਜਿਹੜੇ ਲੋਕੀ ਕਹਿ ਰਹੇ ਸੀ ਕਿਤਾਬਾਂ ਨਹੀਂ ਪੜ੍ਹਦੇ ਬਟ ਹੁਣ ਇਸ ਟਾਈਮ 280 ਕਦੇ ਕਿਤਾਬਾਂ ਅਸੀਂ ਇਸ਼ੂ ਕਰ ਚੁੱਕੇ ਹਾਂ। ਬੱਚੇ ਆਉਂਦੇ ਇੱਥੇ ਕਿਤਾਬਾਂ ਪੜ੍ਹਦੇ ਆ, ਬੱਚਿਆਂ ਦਾ ਰੁਝਾਨ ਪੜ੍ਹਾਈ ਵੱਲ ਹੋ ਗਿਆ, ਨਹੀਂ ਤਾਂ ਬੱਚੇ ਫੋਨ 'ਤੇ ਲੱਗੇ ਰਹਿੰਦੇ ਸੀਗੇ। मैं आप एम ए पंजाबी दी स्टूडेंट हाँ, इस करके ये प्राइवेट भी बहुत ज़्यादा आँगी नॉलेज रही, बहुत सारे राइटर दी बुक्स है इतने जी। जी किताब पढ़नी होंगी मिल जाती है? हाँ जी मिल जाती। तो कहते कि इतने कुड़िया आन नहीं दें? आन नहीं देंगे सी पहला मोटर से, पर हूँ इदा की कोई गल नहीं है क्योंकि सारे किट्ठे शाम में बैठते हैं इतने, फिर कोई इदा का है नहीं है, डर नहीं है कि मोटर से तुम्हें जाना नहीं, इतने वाला माहौल बनाते। हाँ जी हाँ जी। कि वो आप ज्ञान का लंगर लगाता है कि जिस किसी ने ज्ञान का लंगर लेना वो ले सकता है, किसी ने अपने किताबों थोड़िया लैके स्टार्ट करनी हो पिंड लाइब्रेरी उसने फ्री ऑफ कॉस्ट किताबा देवे, और प्लस जे किसी ने अपनी किताब पेंटिंग किदा बनाई जाए कि लोगों जुड़िया जाए किसी तरह की कोई जानकारी लेनी है वो सू 8283870384 कंटैक्ट करके कि अपने पिंड क्योंकि अपना जो पंजाब हरेक थान ठेके खुले पे उन्नी लाइब्रेरियां बन जाए, भगत सिंह का आप कि जोड़ा पंजाब उन्होंने सोचा सी सज सकते हैं। डेली पोस्ट पंजाबी देख रहे सारे दर्शकों का स्वागत है, मैं हाँ जसनूर तवन। क्या जानते हैं कि एक अजिही चीज़ जो थोड़े तो कोई खो नहीं सकता वह ज्ञान, कोई थोड़ा पैसा ले ले प्रॉपर्टी धक्के अपने नाम करा रहे और कुछ भी ले ले थोड़ा, बट जो ज्ञान तुम हासिल किया हो पढ़ के वो कभी थोड़े तो कोई खो नहीं सकता, वो कभी थोड़े तो कोई ले नहीं सकता। अक्सर असं गल करते हैं कि पिंडा दे विच लोग लाइब्रेरीज घट जाते हैं, कारण आही है कि लाइब्रेरीज बनिया ही नहीं हुई, लोग कितों जान कितों पढ़न नॉलेज कितों एक्वायर करन कितों ज्ञान लैन। तो अज असं थानू लेके पहुंचे हाँ एक अजिही थान ते जिथे पिंड दे नौजवान वालों एक अजिहा कदम उठाया गया है कि तुसी जदों सुन लोगे कि उन्हें की किया तो हल्ला शेरी उन्हें जरूर दोगे, थापड़ा जरूर मारोगे उदे, क्योंकि कदम ही इन्ना सोहना आले दुआले कोई लाइब्रेरी नहीं लगती सी। तो इस नौजवान ने पिंड की मोटर से जिहड़ा नाल कमरा लगा होया सी तो उत्थों उन्हें लाइब्रेरी कन्वर्ट करता, अपना पैसा लाया तो सारे लोग लाभ उठा रहे हैं, क्योंकि अक्सर असं गल करते हैं पिंडा विच लोग पिंड की सत्त ते पिपल की छां हेठ ते मोटर को बह के गल्लां करते हैं, तो जे मोटर को बह के गल्लां करनियां ही नहीं तो ज्ञान दियां क्यों ना गल्लां करिए, तो ज्ञान क्यों ना वंडिए। तो इस पिंड के नौजवान ने बड़ा ही सोहना उपराला सोचा है, तो उस तो बाद लोगों को सुनेहा भी बहुत सोहना दे रहा है, तो किवें उपराला दिमाग च आया कि सोचा कि यह पिंड का कमरा जो खाली पे है उन्होंने चलो लाइब्रेरी से कन्वर्ट कर देंगे कि भी बहुत लाभ उठाएंगे। तो स्वागत कर लेंगे इस नौजवान का, बहुत बहुत स्वागत है डेली पोस्ट पंजाबी। जी आयन मैम डेली पोस्ट जी आयन जी नाले रखिया भी नाम 13-13 लाइब्रेरी है गुरु नानक महाराज के असीसा नाल। हाँ जी बिल्कुल मैम, वह कहते होंगे ना कि सोहना पंजाब होवे जे हाथ में किताब होवे, खाण पीन चंगा होवे, बोलदा ना कोई मंदा होवे, किन्ना चंगा होवे, क्योंकि सुल्तानपुर नगरी गुरु नानक साहब जी की अपनी नगरी है कि इतने गुरु नानक साहब जी ने सब तो ज़्यादा टाइम स्पेंड किया है, उन्होंने इतने 13-13 तोलिया तो उस करके अपना 13-13 लाइब्रेरी का नाम रखिया कि सारों अपनी लाइब्रेरी लगे, जिवें गुरु नानक देव साहब जी ने कहा कि किरत करो तो वंड छको, किरत करो आप किसान लोग खेतों किरत करते करते वंड छको, मतलब कि अपने ना जो भी है दसवंत होरों वंडो कि वो आप ज्ञान का लंगर लगाता है कि जिस किसी ने ज्ञान का लंगर लेना वो ले सकता है। बिल्कुल बिल्कुल ज्ञान का लंगर लगाया तो लाइब्रेरी सोहनी बहुत बनाई है, तो वो गेड़ा भी मारद इस लाइब्रेरी का, पहले आले दुआले घूमद थोड़ा दिखाते हैं कि हर दीवार से आप ही पेंटिंग की है। बिल्कुल हाँ जी मैम, यह सारी पेंटिंग आप की कि शौक से, वो कहते होंगे कि अपने जो किताबा पढ़ते अपन क्रिएटिविटी आ जाती है कि आप करना है कि किदा करना है, वो क्रिएटिविटी आप जगाई तो फिर ये कमरा खाली सी तो ये मोटर ज़्यादातर लोगों ने भंडिया पै कि लाइक एवं कहते कि छेड़ी लोग वरतते हैं कि वह नैगेटिविटी चीज़ तो पॉजिटिविटी चीज़ कड़ी है कि गायक लोगों को पता लग सके कि पॉजिटिविटी वास्ते वरतना तो पॉजिटिविटी वास्ते भी वरत सकते हैं। तो जिवें आप पंजाब का नक्शा बनाया पाया है, पंजाब के नक्शे अपनी माँ बोली जी अपनी जड़ा सी कि जेने बजुर्ग आम डेली लाइफ यूज़ करते वखर सी वह लिखे हुए ने, तो टौर ना कही तो जब्बोवाली है क्योंकि अपने पिंड का नाम जब्बोवाल है, तो ये चलो चली का मेला एक पल बह सजना कि जिन्ना टाइम अपना किताबों ना स्पेंड कर सकते जरूर किया जाए, जिंदगी जिंदाबाद किताब चो अपन ज्ञान मिलता वो अक्खर दिखाए गए अक्खर ना ज्ञान आ कि जिंदगी जिंदाबाद है कि जे आप जिंदगी हस के खेड के जीवे तो वह जिंदगी जिंदाबाद है कि ईवन पाश जी सब तो वधिया लाइन लिखिया पई ने सब तो खतरनाक हों साडे सुपनिआं दा मर जाना कि जिहड़ा मनुख है कि वो मतलब कि अपने सुपने मार दिंदा है वो एक समय जी नहीं रहा हुंदा,
ਅਤੇ ਅਸੀਂ ਆਪਣੇ ਸੁਪਨੇ ਨਹੀਂ ਮੰਨਦੇ ਅਤੇ ਆਹ ਪਲਾਸਟਿਕ ਦੀਆਂ ਬੋਤਲਾਂ ਜਿਵੇਂ ਆਮ ਲੋਕਾਂ ਨੇ ਸੁੱਟੀਆਂ ਹੁੰਦੀਆਂ ਅਸੀਂ ਉਹਨੂੰ ਰੰਗ ਕਰਕੇ ਪੇਂਟ ਕਰਕੇ ਉਹਦੇ ਵਿੱਚ ਖੂਬਸੂਰਤੀ ਵਧਾਤੀ ਇੱਕ ਬੈਸਟ ਫਰੋਮ ਵੇਸਟ ਕਹਿੰਦੇ ਆ ਨਾ ਜਿਹਦੇ ਆਪਾਂ ਕਿ ਕਬਾੜ 'ਚ ਚੀਜ਼ਾਂ ਚੱਕ ਕੇ ਵੀ ਤੁਸੀਂ ਬਹੁਤ ਸੋਹਣਾ ਸਜਾ ਸਕਦੇ ਹੋ ਉਹਨਾਂ ਨੂੰ ਬਸ ਨਜ਼ਰੀਆ ਤੁਹਾਡਾ ਜੇ ਵਧੀਆ ਹੋਏ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ ਤਾਂ ਉਹੀ ਚੀਜ਼ ਤੁਸੀਂ ਇੱਥੇ ਵੀ ਦਿਖਾਤੀ ਬਿਲਕੁਲ ਮੈਮ ਉਹੀ ਕ੍ਰੀਏਟੀਵਿਟੀ ਹੈ ਕਿ ਜਦੋਂ ਇਨਸਾਨ ਕਿਤਾਬਾਂ ਪੜ੍ਹਦਾ ਹੈ ਉਹਦੇ 'ਚ ਕ੍ਰੀਏਟੀਵਿਟੀ ਆ ਜਾਂਦੀ ਹੈ ਕਿ ਲਾਈਕ ਕਿ ਉਹਨੇ ਕੀ ਕਰਨਾ ਹੈ ਕਿੱਦਾਂ ਕਰਨਾ ਹੈ ਉਹਨੂੰ ਆਪ ਸਮਝ ਆ ਜਾਂਦੀ ਜਦੋਂ ਕਹਿੰਦੇ ਹੁੰਦੇ ਕਿਤਾਬ ਹੈ ਕਿ ਪੰਜ ਕੱਕਿਆਂ ਦਾ ਜਵਾਬ ਕੱਕਾ ਦਿੰਦਾ ਹੈ ਕਿਉਂ ਕਦੋਂ ਕਿਵੇਂ ਕਿੱਦਾਂ ਕਿੱਥੇ ਦਾ ਜਵਾਬ ਤੁਹਾਨੂੰ ਕਿਤਾਬ ਦਊਗੀ ਕਿ ਉਹੀ ਕ੍ਰੀਏਟੀਵਿਟੀ ਇਨਸਾਨ 'ਚ ਜਦੋਂ ਆਪਾਂ ਕਿਤਾਬਾਂ ਪੜ੍ਹਦੇ ਹਾਂ ਆਪਣੇ 'ਚ ਕ੍ਰੀਏਟੀਵਿਟੀ ਆ ਜਾਂਦੀ ਹੈ ਜਿਵੇਂ ਹੁਣ ਆਹ ਪੂਲ ਆ ਪੂਲ ਵਗੈਰਾ ਉਦਾਂ ਆਮ ਖੇਤਾਂ 'ਚ ਪਏ ਹੁੰਦੇ ਆ ਬਟ ਅਸੀਂ ਰੰਗ ਕਰਕੇ ਉਸਨੂੰ ਬੈਠਣ ਵਾਸਤੇ ਯੋਗ ਜਗ੍ਹਾ ਬਣਾਤੀ ਹੈ ਕਿ ਇਹ ਮਸੂ ਆਮ ਹੀ ਜਿਵੇਂ ਟਾਇਰ ਹੈ ਕਿ ਟਾਇਰ ਘਰਾਂ 'ਚ ਵੇਸਟੇਜ ਆਮ ਸਕੂਟਰਾਂ 'ਤੇ ਪਹਿਲਾਂ ਪਵਿਓਰਗ ਰੱਖੇ ਹੁੰਦੇ ਸੀ ਕਿ ਉਹਨਾਂ 'ਚ ਮੱਛਰ ਸਿਓ ਰਿਹਾ ਅਤੇ ਬਟ ਅਸੀਂ ਉਸਨੂੰ ਰੰਗ ਕਰਕੇ ਉਸ 'ਤੇ ਫੱਟੀਆਂ ਲਗਾਤੀਆਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਕੋਈ ਆ ਕੇ ਕੁਐਸਚਨ ਕਰੇ ਕਿ ਕਿਤਾਬ ਦਾ ਕੀ ਅਹਿਮੀਅਤ ਆ ਕਿ ਉਸ ਨੂੰ ਪਹਿਲਾਂ ਉਸਨੂੰ ਆਪ ਕਹੀਦਾ ਕਿ ਖੁਦ ਪੜ੍ਹ ਜਿਵੇਂ ਸੋਚਣ ਸਿੱਖਣ ਲਈ ਧੀਰਜ ਨਰਮਾਈ ਲਈ ਸੰਜਮ ਸ਼ਾਂਤੀ ਲਈ ਮਹਾਨ ਲੋਕਾਂ ਦੀ ਸੰਗਤ ਲਈ ਜ਼ਿੰਦਗੀ ਦੇ ਮਕਸਦ ਸਮਝਣ ਲਈ ਕੁਦਰਤ ਦੇ ਨਾਲ ਜੁੜਨ ਲਈ ਕਿ ਕੱਕਾ ਕਿਤਾਬ ਕੱਕਾ ਕਿਤਾਬ ਅਤੇ ਕੱਕਾ ਕੁਦਰਤ ਕਿ ਕੁਦਰਤ ਕਿਤਾਬ ਦਾ ਮੇਲ ਕੀਤਾ ਗਿਆ ਪਿੰਡ ਵਿੱਚ ਹੋਰ ਕੋਈ ਲਾਇਬ੍ਰੇਰੀ ਵੀ ਹੈ ਜਾਂ ਪਹਿਲੀ ਖੋਲ੍ਹੀ ਹੈ ਤੁਸੀਂ ਮੈਂ ਇਲਾਕੇ 'ਚ ਪਹਿਲੀ ਹੈ ਲਾਇਬ੍ਰੇਰੀ ਕਿ ਜਿਸ ਵਿੱਚ ਹਰੇਕ ਤਰ੍ਹਾਂ ਦਾ ਸਾਹਿਤ ਹੈ ਜਿਵੇਂ ਬੱਚਿਆਂ ਦੀ ਬਾਲ ਸਾਹਿਤ ਹੈ ਆਈਲੈਟਸ ਦੀਆਂ ਕਿਤਾਬਾਂ ਹੈ ਨੌਜਵਾਨਾਂ ਲਈ ਹਰੇਕ ਤਰ੍ਹਾਂ ਦੀ ਕਿਤਾਬ ਹੈ ਇਹ ਪਹਿਲੀ ਲਾਇਬ੍ਰੇਰੀ ਹੈ ਮੈਨੂੰ ਲੱਗਦਾ ਕਿ ਇਲਾਕੇ ਦੀ ਕਿਉਂਕਿ ਧਾਰਮਿਕ ਲਾਇਬ੍ਰੇਰੀ ਇੱਕ ਦੋ ਗੁਰਦੁਆਰਿਆਂ 'ਚ ਹੈ ਬਟ ਉਹਨਾਂ 'ਚ ਧਾਰਮਿਕ ਲਿਟਰੇਚਰ ਹੈ ਬਟ ਇਹਦੇ 'ਚ ਹਿੰਦੀ ਇੰਗਲਿਸ਼ ਉਰਦੂ ਪੰਜਾਬੀ ਦੀ ਹਰੇਕ ਤਰ੍ਹਾਂ ਦਾ ਲਿਟਰੇਚਰ ਤੁਹਾਨੂੰ ਮਿਲ ਜਾਏਗਾ ਕਿ ਹਰੇਕ ਨੂੰ ਆਪਣੇ ਟੇਸਟ ਮੁਤਾਬਕ ਕਿਤਾਬਾਂ ਮਿਲ ਜਾਣਗੀਆਂ ਇਹ ਉਹ ਸਭ ਜਿੱਦਾਂ ਬਾਬਾ ਨਾਨਕ ਜੀ ਨੇ 13-13 ਜੋ ਕੁਛ 613 ਕਿ ਉਹ ਚੀਜ਼ ਹੈ ਕਿ ਸਭ ਕੁਛ ਇੱਥੇ ਤੁਹਾਨੂੰ ਗਿਆਨ ਹਰੇਕ ਤਰ੍ਹਾਂ ਦਾ ਗਿਆਨ ਮਿਲ ਜਾਏਗਾ ਨਾਲੇ ਬੈਠਣ ਲਈ ਵੀ ਬਹੁਤ ਸੋਹਣੀ ਜਗ੍ਹਾ ਬਣਾਤੀ ਉਹੀ ਮੈਮ ਕਿ ਮਤਲਬ ਕਿ ਬਾਹਰ ਕਿਸੇ ਨੇ ਬਹਿ ਕੇ ਕਿਤਾਬ ਪੜ੍ਹਨੀ ਹੈ ਕੁਦਰਤ ਦੇ ਨਾਲ ਕਿਤਾਬ ਪੜ੍ਹਨੀ ਹੈ ਅਤੇ ਕੁਦਰਤ ਦੇ ਨਾਲ ਕਿਤਾਬ ਪੜ੍ਹ ਸਕਦਾ ਹੈ ਜਿਵੇਂ ਕਹਿੰਦੇ ਹੁੰਦੇ ਮੈਂ ਰੁੱਖਾਂ ਦੇ ਸਾਹਮਣੇ ਬੈਠਾ ਕਿਤਾਬ ਪੜ੍ਹੀ ਜਾਵਾਂ ਮੈਨੂੰ ਇੰਜ ਲੱਗੀ ਜਾਵੇ ਜਿਵੇਂ ਮੈਂ ਆਪਣੀ ਮਾਂ ਨਾਲ ਗੱਲਾਂ ਕਰੀ ਜਾਵਾਂ ਕਿ ਜਿੱਦਾਂ ਮਾਂ ਦਾ ਜਿਹੜਾ ਨਿੱਘ ਵਾ ਉਹ ਤੁਸੀਂ ਕੁਦਰਤੋਂ ਮਾਣ ਸਕਦੇ ਆ ਕੁਦਰਤ ਆਪਾਂ ਨੂੰ ਇੱਕ ਅਡਮੁੱਲੀ ਚੀਜ਼ ਵਾ ਕਿ ਨਾ ਕਦੀ ਖਤਮ ਹੋਣ ਵਾਲੀ ਚੀਜ਼ ਹੈ ਉਹ ਕਿ ਉਹ ਕੁਦਰਤ ਦੇ ਜੇ ਕਿਸੇ ਨੇ ਬਹਿ ਕੇ ਕਿਤਾਬਾਂ ਪੜ੍ਹਨੀਆਂ ਉਹ ਕੁਦਰਤ 'ਚ ਬਹਿ ਕੇ ਪੜ੍ਹ ਸਕਦਾ ਜੇ ਅੰਦਰ ਬਹਿ ਕੇ ਕਿਸੇ ਨੇ ਕਿਤਾਬਾਂ ਨਹੀਂ ਅੰਦਰ ਬਹਿ ਕੇ ਪੜ੍ਹ ਸਕਦਾ ਟਾਈਮ ਕਿੰਨਾ ਹੋ ਗਿਆ ਕਿੰਨਾ ਸਮੇਂ ਹੋ ਗਿਆ ਲਾਇਬ੍ਰੇਰੀ ਖੋਲ੍ਹੇ ਨੂੰ ਮੈਮ ਡੇਢ ਕੁ ਮੰਥ ਹੋਇਆ ਇੱਥੇ ਲਾਇਬ੍ਰੇਰੀ ਓਪਨ ਨੂੰ ਬਟ 2-3 ਮੰਥ ਪਹਿਲਾਂ ਅਸੀਂ ਘਰ ਓਪਨ ਕੀਤੀ ਸੀ ਉਦੋਂ ਰਿਸਪੋਂਸ ਵਧੀਆ ਆਉਣ ਲੱਗ ਪਿਆ ਫਿਰ ਸਾਨੂੰ ਲੱਗਾ ਕਿ ਪ੍ਰੋਪਰਲੀ ਲਾਇਬ੍ਰੇਰੀ ਬਣਾਈ ਜਾਵੇ ਕਿ ਇੱਕ ਇੱਦਾਂ ਦੀ ਲਾਇਬ੍ਰੇਰੀ ਚੁਣੀ ਜਾਵੇ ਕਿ ਸਪੇਸ ਚੁਣੀ ਜਾਵੇ ਜਿੱਥੇ ਹਰੇਕ ਨੂੰ ਲੱਗੇ ਕਿ ਮੇਰੀ ਆਪਣੀ ਸਪੇਸ ਆ ਜਿਵੇਂ ਪਿੰਡਾਂ ਦੇ ਆਪਾਂ ਲੋਕ ਹੈ ਅਤੇ ਪਿੰਡਾਂ ਦਾ ਖਾਸ ਤੌਰ 'ਤੇ ਖੇਤਾਂ ਵੱਲ ਨੂੰ ਜ਼ਿਆਦਾ ਰੁਝਾਨ ਹੁੰਦਾ ਹੈ ਅਤੇ ਉਹ ਮੋਟਰ ਵੱਲ ਨੂੰ ਹਰੇਕ ਕੋਈ ਆਉਂਦਾ ਕੋਈ ਸੇਰੇ ਦੀ ਸੈਰ ਕਰਨ ਆ ਗਿਆ ਕੋਈ ਬਜ਼ੁਰਗ ਆਮ ਤੌਰ 'ਤੇ ਬਜ਼ੁਰਗ ਮੋਟਰਾਂ 'ਤੇ ਬੈਠੇ ਹੁੰਦੇ ਸੀ ਕਿ ਉਵੇਂ ਹੈ ਕਿ ਮੋਟਰ ਇੱਕ ਇੱਦਾਂ ਦੀ ਜਗ੍ਹਾ ਕਿ ਹਰੇਕ ਦੀ ਆਪਣੀ ਜਗ੍ਹਾ ਹੈ ਕਿ ਜਿਵੇਂ ਹੁਣ ਬੱਚੇ ਇੱਥੇ ਆ ਜਾਂਦੇ ਆ ਬਜ਼ੁਰਗ ਆ ਜਾਂਦੇ ਲੇਡੀਜ਼ ਆ ਜਾਂਦੀਆਂ ਹਰੇਕ ਕੋਈ ਆ ਕੇ ਇੱਥੇ ਕਿਤਾਬ ਪੜ੍ਹਦਾ ਹੈ ਨਾਲੇ ਆਹ ਕਿਹਦਾ ਕੋਰਨਰ ਹੈ ਕੋਰਨਰ ਬੜਾ ਸਪੈਸ਼ਲ ਜਿਹਾ ਲੱਗ ਰਿਹਾ ਆਹ ਵੀ ਦੀਵਾਰ ਦਿਖਾ ਦਿੰਦਾ ਦੀਵਾਰ 'ਤੇ ਕੀ ਲਿਖਿਆ ਨਾਲੇ ਕੋਰਨਰ 'ਚ ਕੀ ਖਾਸ ਹੈ ਇਹ ਕੋਰਨਰ ਮੈਮ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ ਕੁਝ ਸਥਰਾਂ ਲਿਖੀਆਂ ਗਈਆਂ ਨੇ ਜਿਵੇਂ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਕੁਝ ਰੁੱਖ ਲੱਗਦੇ ਮਾਵਾਂ ਕੁਝ ਰੁੱਖ ਲੱਗਦੇ ਨੂੰਹਾਂ ਧੀਆਂ ਕੁਝ ਰੁੱਖ ਲੱਗਦੇ ਪਾਂਗ ਭਰਾਵਾਂ ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਕੁਦਰਤ ਇੱਕ ਆਪਣੀ ਹੈ ਜਿੱਦਾਂ ਕਿ ਉਹ ਜਦੋਂ ਆਪਾਂ ਮਾਂ ਦਾ ਨਿੱਘ ਮਾਣਨਾ ਉਹ ਕੁਦਰਤ 'ਤੇ ਜਾ ਕੇ ਮਾਣ ਸਕਦੇ ਆਪਾਂ ਰੁੱਖ ਦੀ ਛਾਂ 'ਤੇ ਰੁੱਖ ਆਪਾਂ ਇੱਕ ਰੁੱਖ ਲਗਾਵਾਂਗੇ ਕੁਦਰਤ ਆਪਾਂ ਨੂੰ ਉਸ 'ਚ ਪੰਛੀ ਦੇ ਦੇਵੇਗੀ ਉਹ ਆਪਾਂ ਨੂੰ ਫੁੱਲ ਦਊਗੀ ਫਲ ਦਊਗੀ ਪਲੱਸ ਨਾਲ ਹੋਰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਦੇਊਗੀ ਜਾਂ ਛਾਂ ਦੇਤੀ ਕਿ ਮਤਲਬ ਅਡਮੁੱਲੀਆਂ ਚੀਜ਼ਾਂ ਦੇਊਗੀ ਆਪਣਾ ਕੁਦਰਤ ਸਾਫ਼ ਹੋ ਜਾਏਗਾ ਇਹ ਸੰਤ ਬਲਵੀਰ ਸਿੰਘ ਸਚਿਵਾਲ ਜੀ ਆਪਣੇ ਨੇੜਿਓ ਉਹ ਰੁੱਖ ਦੇ ਜਾਂਦੇ ਆ ਇਹ ਹਰੇਕ ਮੰਥ ਮੈਨੂੰ ਲੱਗਦਾ 200-300 ਰੁੱਖ ਆ ਜਾਂਦਾ ਕਿ ਉਹ ਇੱਥੇ ਇੱਕ ਰੁੱਖਾਂ ਦਾ ਆਪਣਾ ਨਾ ਕਨਸੈਪਟ ਚਲਾਇਆ ਪਿਆ ਫ੍ਰੀ ਔਫ ਕੋਸਟ ਰੁੱਖ ਦਿੰਦੇ ਆ ਨਾਲ ਫ੍ਰੀ ਔਫ ਕੋਸਟ ਗਿਆਨ ਚੱਲਦਾ ਪਿਆ ਨਾਲ ਰੁੱਖ ਚੱਲਦੇ ਪਏ ਆ ਕਿ ਕੁਦਰਤ ਨੂੰ ਸਾਫ਼ ਰੱਖਿਆ ਜਾਵੇ ਅਤੇ ਨਾਲ ਇਹ ਸਾਫ਼ ਰੱਖਿਆ ਜਾਵੇ ਨਾਲੇ ਇਹ ਸਾਰੇ ਲੋਕਾਂ 'ਤੇ ਲਿਜਾਣ ਲਈ ਰੱਖੇ ਹਾਂਜੀ ਬਿਲਕੁਲ ਮੈਮ ਇਹ ਫ੍ਰੀ ਔਫ ਕੋਸਟ ਹੈ ਜੇ ਕਿਸੇ ਨੇ ਆਪਣੇ ਘਰ ਜਾ ਕੇ ਰੁੱਖ ਲਗਾਉਣਾ ਹੈ ਅਤੇ ਉਹ ਲਗਾ ਸਕਦਾ ਹੈ ਜਾਂ ਕਿਸੇ ਨੇ ਖੇਤ ਦੇ ਆਲੇ ਦੁਆਲੇ ਲਗਾਉਣਾ ਹੈ ਉਹ ਲਗਾ ਸਕਦਾ ਫ੍ਰੀ ਔਫ ਕੋਸਟ ਹੈ ਕਿ ਨਾ ਇੱਥੇ ਕੋਈ ਕਿਤਾਬ ਦਾ ਕੋਸਟ ਹੈ ਨਾ ਕਿਸੇ ਰੁੱਖ ਦਾ ਕੋਸਟ ਹੈ ਮਤਲਬ ਇਹ ਮਤਲਬ ਫ੍ਰੀ ਵਾਂਗੂ ਹੈ ਕਿ ਗਿਆਨ ਕਿਸੇ ਨੇ ਲੈਣਾ ਹੈ ਅਤੇ ਜਾਂ ਕਿਸੇ ਨੇ ਕੁਦਰਤ ਸਾਫ਼ ਕਰਨਾ ਹੈ ਜਿਵੇਂ ਆਪਣੇ ਪੰਜਾਬ 'ਚ ਕਹਿੰਦੇ ਪਾਪਾ ਪਾਣੀ ਜਾਂ ਜ਼ਮੀਨ ਬਾਬਾ ਬੋਲੀ ਅਤੇ ਉਹੀ ਤਿੰਨੇ ਚੀਜ਼ਾਂ ਦਾ ਇੱਥੇ ਫ੍ਰੀ ਔਫ ਲੰਗਰ ਚੱਲ ਰਿਹਾ ਜੀ ਉਹ ਲਿਖਿਆ ਵੀ ਹੋਈ ਸੀ 17 ਤੁਸੀਂ ਜਿਹੜੀ ਕਹੇ ਪੰਜਾ ਪਾਣੀ ਜੱਜਾ ਜ਼ਮੀਨ ਅਤੇ ਬੱਬਾ ਬੋਲੀ ਆ ਤੁਸੀਂ ਦੀਵਾਰ 'ਤੇ ਸਜਾਇਆ ਵੀ ਹੋਇਆ ਪੇਂਟ ਵੀ ਹਾਂਜੀ ਉਹੀ ਮਤਲਬ ਅੱਜ ਕੱਲ੍ਹ ਇਹ ਤਿੰਨਾਂ ਚੀਜ਼ਾਂ ਨੂੰ ਬਚਾਉਣ ਦੀ ਖਾਸੀ ਲੋੜ ਆ ਕਿ ਪਾਣੀ ਨੂੰ ਵੀ ਬਚਾਉਣ ਦੀ ਖਾਸੀ ਲੋੜ ਆ ਜ਼ਮੀਨ ਨੂੰ ਵੀ ਔਰ ਬੋਲੀ ਨੂੰ ਵੀ ਬੋਲੀ ਵੀ ਉਹੀ ਤਿੰਨੇ ਚੀਜ਼ਾਂ ਵੱਲੋਂ ਖਾਸ ਹੀ ਬਚਾਉਣ ਦੀ ਲੋੜ ਹੈ ਅਤੇ ਉਵੇਂ ਵੀ ਆਪਣੇ ਪੰਜਾਬ 'ਚ ਹੀ ਪਾਪਾ ਪਾਣੀ ਜੀ ਜਾਂ ਜ਼ਮੀਨ ਬਾਬਾ ਬੋਲੀ ਤਿੰਨੇ ਚੀਜ਼ਾਂ ਚੀਜ਼ ਕਹੀ ਜਾਂਦੀ ਹੈ ਅੰਦਰ ਵੀ ਗੇੜਾ ਮਾਰਦੇ ਹਾਂ
नहीं मैं गवर्नमेंट जॉब करता है तो गवर्नमेंट टाइम तो बाद जिन्ना क टाइम मिलता है फिर इतने आके स्पेंड कर दी है नाल कुछ फ्रेंड सर्कल है पिंड के नौजवान मुंडे है वो कुछ हैल्प कर देंगे है कि उन्होंने फिर पेंटिंग थोड़ी बहुत वो कर देंगे दे कुछ आप जब उन्होंने क्रिएटिविटी दे दी है तो वह कि फिर अं पेंटिंग वगैरह सारिया बनाते रहता है। किताबा रखी इतने मैम इतने के किताबों का 3000 के नियर अबाउट किताबा है हरेक तरह का टेस्ट है जिम्मे आइलेट्स दिताबा मतलब कि नॉलेज दिताबा हो गई जीके दिताबा हो गई करंट अफेयर हो गई भगत सिंह दिताबा हो गई मतलब हरेक तरह दूँ किताबा मिल जाएगी कोई इदा का टेस्ट नहीं होगा जो सा ना किताबें होवन 1980 का लिटरेचर ही मिल जाएगा जो बहुत घट लाइब्रेरिया लिटरेचर पे वो भी असी लिया के रखे पे आप ही सामभ के रखी हुई किताबा नहीं मैम असी जो स्टार्ट किया ना कि कुछ साढ़े कुछ 600 किताब से जी बजुर्गों ने सूँ दी डैडी पापा मम्मी होना ने दी 600 किताब तो अं शुरू की लाइब्रेरी बट हौली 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 राइटर वगैरह की सपोर्ट आ गई ईवन कलाकारा की सपोर्ट आ गई उन्होंने सपोर्ट आना साढ़े को किताब इकट्ठी हो गई मतलब हूँ अं 3000 किताब के नियर अबाउट पहुँच चुके हैं। ਤਾਨੂੰ ਆਪ ਵੀ ਸ਼ੌਂਕ ਹੈ ਕਿਤਾਬਾਂ ਪੜ੍ਹਨ ਦਾ? ਬਿਲਕੁਲ ਮੈਮ ਸ਼ੌਂਕ ਸੀ ਤਾਂ ਹੀ ਤਾਂ ਲਾਇਬ੍ਰੇਰੀ ਬਣਾ ਲਈ ਤਾਂ ਹੀ ਸੋਚਿਆ ਕਿ ਅੱਗੇ ਗਿਆਨ ਵੰਡਿਆ ਜਾਵੇ ਜੇ ਆਪ ਨੂੰ ਸ਼ੌਂਕ ਨਾ ਹੁੰਦਾ ਤਾਂ ਜਿਵੇਂ ਲੋਕ ਕਹਿੰਦੇ ਆ ਕਿ ਕਿਤਾਬਾਂ ਕੌਣ ਪੜ੍ਹਦਾ ਅੱਜ ਕੱਲ੍ਹ ਸਾਰਾ ਟੈਕਨੋਲੋਜੀ ਦਾ ਸਾਰਾ ਕੁਛ ਯੁੱਗ ਆ ਗਿਆ ਅਤੇ ਫਿਰ ਇਹ ਲਾਇਬ੍ਰੇਰੀ ਦਾ ਕਨਸੈਪਟ ਨਾ ਆਉਂਦਾ। ਬਿਲਕੁਲ ਨਾਲੇ ਅੱਜ ਤਾਂ ਵੈਸੇ ਹੀ ਲੋਕ ਸੋਚਦੇ ਕਿ ਈ ਬੁੱਕਸ ਆ ਗਈਆਂ ਤਾਂ ਈ ਬੁੱਕਸ 'ਚ ਪੜ੍ਹ ਲੈਂਦੇ ਆ ਬਟ ਉਹ ਸਕਰੀਨਿੰਗ ਹੈ ਸਾਰਾ ਟਾਈਮ ਵੈਸੇ ਔਨਲਾਈਨ ਸਾਰੇ ਪੂਰਾ ਯੁੱਗ ਹੋਇਆ ਪਿਆ ਤਾਂ ਅੱਖਾਂ ਹੋਰ ਖਰਾਬ ਹੋ ਜਾਂਦੀਆਂ। ਹਾਂਜੀ ਮੈਮ ਜਿੱਦਾਂ ਹੁਣ ਅੱਜ ਕੱਲ੍ਹ ਔਨਲਾਈਨ ਕਿਤਾਬਾਂ ਔਨਲਾਈਨ ਸਟੱਡੀ ਚੱਲਦੀ ਪਈ ਆ ਈ ਬੁੱਕਸ ਚੱਲਦੀ ਪਈ ਆ ਈਵਨ ਔਨਲਾਈਨ ਸਟੱਡੀ ਚੱਲਦੀ ਪਈ ਆਪਾਂ ਕਿਸੇ ਦਾ ਵੀ ਆਪਾਂ ਦੇਖਣਾ ਹੋਵੇ ਉਹਦਾ ਆਈਸ ਟੈਸਟ ਕਰਾ ਲਓ ਹੁਣ ਬੱਚਿਆਂ ਦਾ ਅਤੇ ਅਸੀਂ ਜੋ ਆਈਸ ਟੈਸਟ ਕਰਾਉਂਗੇ ਤਾਂ ਉਹਨਾਂ ਦੀ ਨਿਗਾਹ ਡਾਊਨ ਹੋਈ ਹੋਊਗੀ ਅਤੇ ਬਟ ਜਿਹੜੀ ਇਹ ਕੁਦਰਤੀ ਕਿਤਾਬ ਹੈ ਤੁਸੀਂ ਇਹਦੇ ਨਾਲ ਮਤਲਬ ਜਿਹੜਾ ਆਪਣਾ ਮੇਲ ਹੋ ਜਾਂਦਾ ਹੈ ਜਦੋਂ ਤੁਸੀਂ ਕਿਤਾਬ ਪੜ੍ਹਦੇ ਹੋ ਇਕੱਲੀ ਕਿਤਾਬ ਹੀ ਪੜ੍ਹ ਰਹੇ ਹੋਵੋਗੇ ਕਿ ਈਵਨ ਉਹਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਹੋਏਗੀ ਜਾਂ ਫੋਨ 'ਤੇ ਕੋਈ ਆਪਣਾ ਮੈਸੇਜ ਆ ਗਿਆ ਕੁਛ ਵੀ ਹੋ ਗਿਆ ਉਹ ਡਿਸਟਰਬੈਂਸ ਕਰਦੀ ਹੈ ਕ੍ਰੀਏਟ ਕਰਦੀ ਹੈ ਬਟ ਇਹ 'ਚ ਬੁੱਕਸ ਹੀ ਹੈ। ਹੁਣ ਤੱਕ ਕਿੰਨੀਆਂ ਕਿਤਾਬਾਂ ਇਸ਼ੂ ਹੋ ਗਈਆਂ ਕਿੰਨੇ ਕੁ ਲੋਕ ਆ ਗਏ ਕਿੰਨੇ ਕੁ ਵਿਜ਼ਿਟਸ ਹੋ ਗਏ ਇੱਥੇ? ਮੈਮ ਇੱਥੇ 250-300 ਦੇ ਨੀਅਰ ਅਬਾਊਟ ਕਿਤਾਬ ਇਸ਼ੂ ਹੋ ਗਈ ਹੈ। ਕੱਲ੍ਹ 280 ਕਿਤਾਬਾਂ ਹੀ ਇਸ਼ੂ ਕਰ ਚੁੱਕੇ ਸੀ ਮਤਲਬ ਡੇਢ ਕੁ ਮੰਥ ਦੇ ਵਿੱਚ ਜਿਹੜੇ ਲੋਕ ਕਹਿ ਰਹੇ ਸੀ ਕਿਤਾਬਾਂ ਨਹੀਂ ਪੜ੍ਹਦੇ ਬਟ ਹੁਣ ਇਸ ਟਾਈਮ 280 ਕੁ ਦੇ ਕਿਤਾਬਾਂ ਅਸੀਂ ਇਸ਼ੂ ਕਰ ਚੁੱਕੇ ਹਾਂ ਲੇਡੀਜ਼ ਵੀ। ਹਾਂ ਡੇਢ ਮੰਥ 'ਚ ਕਿ ਮਤਲਬ ਦੁਆਬੇ ਨੂੰ ਕਿਹਾ ਜਾਂਦਾ ਕਿ ਜਿਹੜੇ ਯੰਗ ਮੁੰਡੇ ਆ ਜ਼ਿਆਦਾਤਰ ਬਾਹਰ ਚਲੇ ਗਏ ਆ ਜਾਂ ਨਸ਼ੇੜੀ ਆ ਬਟ ਇੱਥੇ ਕਿਤਾਬਾਂ ਪੜ੍ਹ ਰਹੇ ਆ ਕਿ ਆਲੇ ਦੁਆਲੇ ਦੇ ਲੋਕ ਵੀ ਆ ਰਹੇ ਨੇ ਅਗਲੇ ਪਿੰਡਾਂ ਦੇ ਵੀ ਆ ਰਹੇ ਆ ਉਹ ਵੀ ਕਿਤਾਬਾਂ ਪੜ੍ਹਦੇ ਆ। ਖੁਸ਼ ਹੈ ਪਿੰਡ ਵਾਸੀ? ਹਾਂ ਬਿਲਕੁਲ ਖੁਸ਼ ਹੈ ਮੈਮ ਕਿ ਇਦਾਂ ਦੀ ਐਕਟੀਵਿਟੀ ਹੈ ਕਿ ਮੀਡੀਆ ਵਗੈਰਾ ਆ ਰਿਹਾ ਕਿ ਉਹਦਾ ਕਰਕੇ ਖੁਸ਼ ਹੈ ਕਿ ਪੋਜ਼ਿਟਿਵਿਟੀ ਚੀਜ਼ ਨੂੰ ਪ੍ਰਚਲਿਤ ਕੀਤਾ ਜਾ ਰਿਹਾ ਕਿ ਜਿਵੇਂ ਨੌਜਵਾਨਾਂ ਨੂੰ ਖਾਸ ਤੌਰ 'ਤੇ ਭੰਡਿਆ ਗਿਆ ਨਿਸ਼ੇੜੀ ਹੈ ਕਿ ਉਹ ਦਾਗ ਲਾਉਣ 'ਚ ਅਸੀਂ ਸਫਲ ਹੋਏ ਹਾਂ ਕਿ ਜੇ ਅਸੀਂ ਲਾ ਸਕਦੇ ਹਾਂ ਮੈਨੂੰ ਲੱਗਦਾ ਹੋਰ ਯੰਗ ਮੁੰਡੇ ਮੇਰੇ ਤੋਂ ਵਧੀਆ ਹੋਣਗੇ ਜਿਹੜੇ ਸਾਹਿਤ ਨਾਲ ਪਿਆਰ ਕਰਦੇ ਹੋਣਗੇ ਹੋਰ ਲਾ ਸਕਦੇ ਆ ਜਿਵੇਂ ਕਹਿੰਦੇ ਹੁੰਦੇ ਆਪਣੇ ਘਰ 'ਚ ਖਲਾਰਾ ਪਿਆ ਹੈ ਕਿ ਕਿਸੇ ਹੋਰ ਨੂੰ ਭੰਡਣ ਤੋਂ ਇਲਾਵਾ ਕਿ ਆਪਾਂ ਆਪ ਹੀ ਝਾੜੂ ਮਾਰ ਕੇ ਉਹਨੂੰ ਸਾਫ਼ ਕੀਤਾ ਜਾਵੇ ਅਤੇ ਉਹੀ ਜੇ ਆਪਾਂ ਨੌਜਵਾਨਾਂ ਤੋਂ ਆਪਣੀ ਟੈਗ ਲਾਉਣਾ ਹੈ ਤਾਂ ਫਿਰ ਗਿਆਨ ਵੱਲ ਅਤੇ ਇੱਧਰ ਕਿਤਾਬਾਂ ਵੱਲ ਆਉਣਾ ਪਏਗਾ। ਬਿਲਕੁਲ ਨਾਲੇ ਤੁਸੀਂ ਉਹ ਸਟਾਰਟਅਪ ਦੇ ਦਿੱਤਾ ਜਿੱਦਾਂ ਕਹਿੰਦੇ ਨਾ ਬਿਜ਼ਨਸ ਲਈ ਸਟਾਰਟਅਪ ਜ਼ਰੂਰੀ ਹੁੰਦਾ ਜੇ ਪੌੜੀ ਤੱਕ ਪਹੁੰਚਣਾ ਉੱਪਰ ਪਹਿਲੀ ਮੰਜ਼ਿਲ ਤੱਕ ਪਹੁੰਚਣਾ ਤਾਂ ਪੌੜੀ 'ਤੇ ਪੈਰ ਤਾਂ ਰੱਖਣਾ ਹੀ ਪਏਗਾ ਅਤੇ ਪੈਰ ਤੁਸੀਂ ਰੱਖਤਾ ਕਿ ਹੋਰ ਵੀ ਉਹ ਲੋਕ ਚੜ੍ਹਨਗੇ। ਮੈਮ ਜਿੱਦਾਂ ਉਹ ਕਹਿੰਦੇ ਹੁੰਦੇ ਕਿ ਹਮ ਚਲਤੇ ਗਏ ਕਾਫਲਾ ਪੜਤਾ ਗਿਆ ਅਤੇ ਉਹੀ ਚੀਜ਼ ਹੈ ਕਿ ਅਸੀਂ ਇੱਕ ਸਟੈਪ ਸਾਡੇ ਨਾਲ ਵੀ ਕਿਸੇ ਇੱਕ ਦਿਨ ਨਹੀਂ ਕੋਈ ਜੁੜਿਆ ਸੀ ਪਹਿਲੇ ਦਿਨ ਬਟ ਹੌਲੀ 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 ਹੁਣ ਸਾਡਾ ਕਾਫਲਾ ਵੱਡਾ ਹੋਈ ਜਾ ਰਿਹਾ ਦਿਨੋਂ ਦਿਨ ਲਾਗਲੇ ਪਿੰਡਾਂ ਦੇ ਲੋਕ ਆ ਰਹੇ ਆ ਬਜ਼ੁਰਗ ਆ ਰਹੇ ਆ ਬਜ਼ੁਰਗ ਆ ਕੇ ਸੀਸਾ ਦੇ ਰਿਹਾ ਕਿ ਕਈਆਂ ਨੂੰ ਲਾਇਬ੍ਰੇਰੀ ਜਿੱਦਾਂ ਗਰੀਬ ਲੋਕ ਸੀ ਉਹਨਾਂ ਨੂੰ ਭਾਲ ਸੀ ਅਤੇ ਬਟ ਉਹਨਾਂ ਇੱਥੇ ਕਿਤਾਬਾਂ ਮਿਲਦੀਆਂ ਫ੍ਰੀ ਆਫ ਕੋਸਟ ਮਿਲਦੀਆਂ ਤਾਂ ਉਹ ਫਿਰ ਹੁਣ ਕਾਫਲਾ ਵੱਧਦਾ ਗਿਆ ਹੁਣ ਜਿਹੜੇ ਲੋਕ ਕਈ ਲੋਕਾਂ ਨੂੰ ਕਈ ਮਿਲਣਾ ਹੀ ਨਹੀਂ ਸੀ ਕਿ ਉਹਦਾ ਗਿਆਨ ਉਹਨਾਂ ਦਾ ਗਿਆਨ ਮਿਲਣਾ ਸੀ ਬਟ ਲਾਇਬ੍ਰੇਰੀ ਦੇ ਥਰੂ ਸਾਨੂੰ ਗਿਆਨ ਉਹਨਾਂ ਦਾ ਮਿਲ ਰਿਹਾ। ਹਾਂਜੀ ਅਤੇ ਪੰਚਾਇਤ ਵੱਲੋਂ ਵੀ ਕੋਈ ਸਾਥ ਦਿੱਤਾ ਗਿਆ ਕਿ ਸਿਰਫ ਬਜਟ ਜਿਹੜਾ ਲਗਾਇਆ ਨਹੀਂ ਸੋਹਣੀ ਲਾਇਬ੍ਰੇਰੀ ਤੁਸੀਂ ਸਜਾਈਏ ਆਪ ਆਪਣੇ ਪੈਸੇ ਤੋਂ ਹੀ ਲਗਾ ਰਹੇ ਹੋ ਆਪਣਾ ਹੀ ਸ਼ੌਂਕ ਪੂਰਾ ਕਰ ਰਹੇ ਹੋ? ਇਹ ਮੈਮ ਆਪਣਾ ਹੀ ਸ਼ੌਂਕ ਹੈ ਜਿਵੇਂ ਉਹ ਕਹਿ ਦਿੰਦੇ ਹੁੰਦੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੈ। ਹਾਂਜੀ ਉਹੀ ਸ਼ੌਂਕ ਅਸੀਂ ਆਪਣੇ ਵਿਗਾ ਰਹੇ ਹਾਂ ਕਿ ਈਵਨ ਪੰਚਾਇਤ ਵੱਲੋਂ ਜਾਂ ਉਦੋਂ ਸਰਕਾਰ ਵੱਲੋਂ ਕੋਈ ਇੱਦਾਂ ਦਾ ਯੋਗਦਾਨ ਨਹੀਂ ਆਇਆ ਕਿ ਉੱਦਾਂ ਫੋਨ ਵਗੈਰਾ ਇੱਕ ਦੋਵਾਂ ਦੇ ਆਏ ਹੈ ਕਿ ਬਟ ਸਹਿਯੋਗ ਫਾਈਨੈਂਸ਼ਲੀ ਸਹਿਯੋਗ ਨਹੀਂ ਆਇਆ ਬਟ ਉੱਦਾਂ ਸਹਿਯੋਗ ਕਰਦੇ ਆ ਕਿ ਪਿੰਡ ਵਾਲੇ ਐਪਰੀਸ਼ੀਏਟ ਕਰਦੇ ਆ ਕੰਮ ਨੂੰ ਕਿ ਵਧੀਆ ਕੰਮ ਕਰ ਰਹੇ ਹਾਂ ਕਿ ਆਪਾਂ ਨੂੰ ਐਪਰੀਸ਼ੀਏਟ ਚਾਹੀਦੀ ਹੈ ਕਿ ਐਪਰੀਸ਼ੀਏਟ ਮਿਲੀ ਜਾਵੇ ਕਿ ਫਾਈਨੈਂਸ਼ਲੀ ਹੌਸਲਾ ਹੋ ਜਾਂਦਾ। ਹਾਂਜੀ ਹੌਸਲਾ ਹੋ ਜਾਂਦਾ ਹੈ। ਕਹਿੰਦੇ ਨੇ ਕਿ ਪੰਜਾਬ ਦੇ ਨੌਜਵਾਨ ਨਸ਼ਾ ਬਹੁਤ ਕਰਦੇ ਨੇ ਖਾਸ ਕਰਕੇ ਪਿੰਡਾਂ 'ਚ ਰਹਿਣ ਵਾਲੇ ਨੌਜਵਾਨ ਤਾਂ ਆਹ ਨਸ਼ਾ ਹੈ ਇਹਨੇ ਨਸ਼ੇ ਦੀ ਸ਼ੁਰੂਆਤ ਕਰਤੀ ਆ ਗਿਆਨ ਦਾ ਨਸ਼ਾ ਹੁਣ ਸ਼ੁਰੂ ਹੋਣ ਵਾਲਾ? ਬਿਲਕੁਲ ਗਿਆਨ ਦਾ ਨਸ਼ਾ ਜਿੱਦਾਂ ਕਹਿੰਦੇ ਹੁੰਦੇ ਕਿਤਾਬ ਦਾ ਤੁਸੀਂ ਨਸ਼ਾ ਲਗਾ ਲਿਆ ਗਿਆਨ ਦਾ ਨਸ਼ਾ ਇੱਦਾਂ ਦਾ ਨਸ਼ਾ ਹੈ ਕਿ ਤੁਸੀਂ ਹਟ ਨਹੀਂ
नहीं सकते कि ज्ञान जिन्ना तुम पढ़ी जाओगे तुम होर रुचि वधी जाऊगी गाड़ी गाड़ी कि होर किताबा पढ़ीए होर किताबा पढ़ीए ज्ञान होर वधाया जाए कि ईवन कि हुण जिन्ना ज्ञान च आपां वाधा करना होवे किसी चीज़ तो ज्ञान लै सकते हैं ईवन बस च बैठे नाल दे बंदे को आपां गल्लां करके उस दे इलाके दा जाण सकते हैं कि जिवें कहिंदे हुंदे इक किताब 100 अध्यापक दे बराबर है हरेक अध्यापक अपने टेस्ट मुताबक समझा सकता बट किताब च आपां अपनी मर्जी नाल समझ सकते हैं कि हुण इक इंसान जिहड़ा किताब पढ़ता उही आरा जिंदगी जी लैंदा क्योंकि इमेजिनेशन की होंगी राइटर ने वो आपकी इमेजिनेशन जिंदगी जी सकते हैं कि वो किताबों का नशा इदा का नशा है कि तुम जे कर लग पो तो वर्गा नशा कोई है नहीं नाले ज्ञान का समुद्र इन्ना डूंगा है कि जिन्ने डूंगे जाई जाओ खत्म ही नहीं होना होर डूंगा हो जाए बिल्कुल बिल्कुल मैम वो ज्ञान का समुद्र ही इन्ना डूंगा है कि जिन्नी तुम तैरी जाओगे तुम्हें लगे कि होर तैरिया जाए होर तैरिया जाए होर तैरिया फिर रौनक लगती है शाम के समय बिल्कुल रौनक लगती है मैम इतने नौजवान मुंडे आ जाते हैं कोई पेंट करता हूँ कोई रुख लगा रहा हूँ तो कोई उदा बेटे गल्ला मारी आ रहा हूँ कि मतलब वो लाइब्रेरी वाला माहौल नहीं है इतने कि जस्ट कलिया किताबा ही पढ़नी है इतने माहौल कल्चर माहौल है कि जमें कि अपने भाईचारे वाला माहौल है कि हरेक लगे कि मैं अपनी जगह के आ गया कि इतने कि शाम को हरेक कोई अपनी एक्टिविटी करता हूँ कोई फोन पर पढ़ रहा हूँ कि बुक्स तो कोई दूसरे ना ज्ञान साझा कर रहा हूँ कोई अपने प्लस ग्यारह बिल्ली गल् कर रहा हूँ कोई पेंटिंग करी आ रहा मतलब ਵਧੀਆ ਮਾਹੌਲ ਹੁੰਦੇ ਵਧੀਆ ਗੱਲਾਂ ਹੁੰਦੀਆਂ ਪੋਜ਼ਿਟਿਵਿਟੀ ਫੈਲਦੀ ਹਾਂਜੀ ਪੋਜ਼ਿਟਿਵਿਟੀ ਫੈਲਦੀ ਹੈ ਉਹ ਨਸ਼ਿਆਂ ਵਾਲਾ ਮਾਹੌਲ ਨਹੀਂ ਹੈ ਕਿ ਜਿੱਦਾਂ ਇੱਕ ਨੇ ਨਸ਼ਾ ਕੀਤਾ ਮੈਂ ਤੈਨੂੰ ਦੂਜਾ ਨਸ਼ਾ ਦਵਾਂ ਉਹ ਵਾਲਾ ਨਸ਼ਾ ਨਹੀਂ ਹੈ ਇੱਥੇ ਗਿਆਨ ਵਾਲਾ ਨਸ਼ਾ ਚੱਲਦਾ ਗਿਆਨ ਦਾ ਨਸ਼ਾ ਹੈ ਕੁਝ ਬੀਬੀਆਂ ਵੀ ਬੈਠੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਕਰੀਏ ਬਿਲਕੁਲ ਇਹ ਵੀ ਪਿੰਡ ਦੀਆਂ ਰਹਿਣ ਵਾਲੀਆਂ ਨੇ ਕੁਝ ਬੀਬੀਆਂ ਵੀ ਇੱਥੇ ਪਹੁੰਚੀਆਂ ਨੇ ਮਾਤਾ ਜੀ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਥੈਂਕ ਯੂ ਜੀ ਖੁਸ਼ ਹੋ ਹੁਣ ਪਿੰਡ ਵਿੱਚ ਲਾਇਬ੍ਰੇਰੀ ਬਣ ਗਈ ਕਹਿੰਦੇ ਕਿ ਇਸ ਇਲਾਕੇ ਦੀ ਪਹਿਲੀ ਲਾਇਬ੍ਰੇਰੀ ਹੈ ਹਾਂਜੀ ਬਹੁਤ ਵਧੀਆ ਸਾਡੇ ਬੇਟੇ ਨੇ ਇਹ ਪਰਾਲਾ ਕੀਤਾ ਮੈਂ ਇਹਨਾਂ ਦੀ ਮੰਮੀ ਆ ਸਾਨੂੰ ਬਹੁਤ ਵਧੀਆ ਲੱਗਾ ਆ ਬੱਚੇ ਆਉਂਦੇ ਇੱਥੇ ਕਿਤਾਬਾਂ ਪੜ੍ਹਦੇ ਆ ਬੱਚਿਆਂ ਦਾ ਰੁਝਾਨ ਪੜ੍ਹਾਈ ਵੱਲ ਹੋ ਗਿਆ ਨਹੀਂ ਤਾਂ ਬੱਚੇ ਫੋਨ 'ਤੇ ਲੱਗੇ ਰਹਿੰਦੇ ਸੀਗੇ ਵੀ ਬਹੁਤ ਵਧੀਆ ਲੱਗਦਾ ਸਾਨੂੰ ਕਹਿੰਦੇ ਨੇ ਕਦਮ ਚੁੱਕਣਾ ਬੜਾ ਜ਼ਰੂਰੀ ਹੁੰਦਾ ਅਤੇ ਪਿੰਡ ਦੇ ਨੌਜਵਾਨ ਨੇ ਕਦਮ ਚੱਕ ਲਿਆ ਹੁਣ ਚੱਕ ਲਿਆ ਹਾਂਜੀ ਬਹੁਤ ਵਧੀਆ ਮਤਲਬ ਵੀ ਇੰਨੀ ਮਨ ਨੂੰ ਖੁਸ਼ੀ ਹੁੰਦੀ ਆ ਕਿ ਪਰਮਾਤਮਾ ਬਾਬੇ ਨਾਨਕ ਵੱਲੋਂ ਇੰਨੀ ਵਧੀਆ ਚੰਗੀ ਸੋਚ ਦਿਮਾਗ 'ਚ ਬੱਚੇ ਨੇ ਸੋਚੀ ਆ ਕਿ ਜਿਹੜੇ ਬਹੁਤ ਵਧੀਆ ਲਾਈਫ ਵਧੀਆ ਹਰ ਇੱਕ ਨੇ ਹੁਣ ਅੱਗੇ ਸੀ ਕੋਈ ਇੱਧਰ ਨੂੰ ਬਹੁਤ ਘੱਟ ਆਉਂਦੇ ਸੀ ਮੋਟਰ ਵੱਲ ਤਾਂ ਹੁਣ ਆਮ ਮੁੰਡੇ ਜੋ ਲੜਕੀਆਂ ਵੀ ਬਹੁਤ ਜ਼ਿਆਦੀਆਂ ਬੁੱਕਸ ਪੜ੍ਹਦੀਆਂ ਵਾ ਲੈ ਕੇ ਜਾਂਦੇ ਆ ਘਰ ਜਾ ਕੇ ਪੜ੍ਹਦੇ ਆ ਅਤੇ ਉਹ ਆਪਣੇ ਜੋ ਪਿੰਡਾਂ ਦੇ ਲਾਗੇ ਬੰਨੇ ਤਾਂ ਇੰਨੇ ਮਤਲਬ ਖੁਸ਼ ਹੋਏ ਨਾ ਕਿ ਬਹੁਤ ਜ਼ਿਆਦਾ ਕਿ ਬਹੁਤ ਵਧੀਆ ਮਤਲਬ ਕੰਮ ਕੀਤੀ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਤੁਸੀਂ ਲੈ ਕੇ ਗਏ ਹੋ ਕੋਈ ਕਿਤਾਬ ਇੱਥੋਂ ਹਾਂਜੀ ਅਸੀਂ ਮੈਂ ਇਹਨਾਂ ਦੇ ਚਾਚੀ ਜੀ ਹੈ ਕਰਦੇ ਹਾਂਜੀ ਬੁੱਕਸ ਆ ਭਗਤ ਸਿੰਘ ਬਾਰੇ ਕੁਛ ਆਪਣੇ ਜਿੱਦਾਂ ਲਾ ਲਓ ਵੀ ਧਾਰਮਿਕ ਵਾ ਉਹਨਾਂ ਦੇ ਪੜ੍ਹਨ ਵਾਸਤੇ ਮਤਲਬ ਚਲੋ ਆਪਾਂ ਨੂੰ ਪਿੱਛੋਂ ਜਾਣਕਾਰੀ ਮਿਲਦੀ ਆਪਾਂ ਪੜ੍ਹਦੇ ਹਾਂ ਅਤੇ ਬਹੁਤ ਵਧੀਆ ਮਤਲਬ ਲੱਗਦਾ ਹੈ ਤੁਸੀਂ ਪੜ੍ਹੀਆਂ ਕਿਤਾਬਾਂ ਇੱਧਰੋਂ ਹਾਂਜੀ ਜ਼ਰੂਰ ਮੈਂ ਪੜ੍ਹਦੀ ਹਾਂ ਰੈਗੂਲਰ ਮੈਂ ਪ੍ਰੀਤ ਸਿੰਘ ਭੈਣੀ ਦੀ ਪੜ੍ਹੀ ਸੀ ਕਿੰਨੀਆਂ ਬੁੱਕਸ ਲੈ ਕੇ ਗਈ ਹਾਂ ਰੈਗੂਲਰ ਲੈ ਕੇ ਜਾਂਦੀ ਹਾਂ ਮੈਂ ਹੁਣ ਬੁੱਕਸ ਮੈਂ ਆਪ ਐੱਮ ਏ ਪੰਜਾਬੀ ਦੀ ਸਟੂਡੈਂਟ ਹਾਂ ਇਸ ਕਰਕੇ ਇਹਦੇ ਵਿੱਚ ਪੜ੍ਹਾਈ ਵਿੱਚ ਵੀ ਬਹੁਤ ਜ਼ਿਆਦਾ ਹੁੰਦੀ ਨੌਲੇਜ ਰਹੇ ਬਹੁਤ ਸਾਰੇ ਰਾਈਟਰਸ ਦੀਆਂ ਬੁੱਕਸ ਹੈ ਇੱਥੇ ਜਿਹੜੀ ਜਿਹੜੀ ਕਿਤਾਬ ਪੜ੍ਹਨੀ ਹੁੰਦੀ ਹੈ ਮਿਲ ਜਾਂਦੀ ਹੈ ਹਾਂਜੀ ਮਿਲ ਜਾਂਦੀ ਹੈ ਕਿੰਨਾ ਸਮੇਂ ਬਾਅਦ ਵਾਪਸ ਕਰਨੀ ਹੁੰਦੀ ਹੈ 15 ਡੇਜ਼ ਬਾਅਦ ਉਹ ਜੇ ਹਾਂਜੀ ਤੁਸੀਂ ਰੀਨਿਊ ਵੀ ਕਰਵਾ ਸਕਦੇ ਹਾਂ ਜੇ ਤੁਹਾਡੇ ਕੋਲ ਨਾ ਪੜ੍ਹੀ ਜਾਵੇ ਤਾਂ ਹੁਣ ਮੈਂ ਖਿੜਕੀਆਂ ਲੈ ਕੇ ਜਾਣੀ ਸੀ ਕਪੂਰ ਸਿੰਘ ਦੀ ਆ ਉਹ ਕੁੜੀਆਂ ਲਈ ਵੀ ਬਹੁਤ ਵਧੀਆ ਨਹੀਂ ਤਾਂ ਕਹਿੰਦੇ ਕਿ ਇੱਥੇ ਕੁੜੀਆਂ ਨੂੰ ਆਉਣ ਨਹੀਂ ਦਿੰਦੇ ਆਉਣ ਨਹੀਂ ਦਿੰਦੇ ਸੀ ਪਹਿਲਾਂ ਮੋਟਰਾਂ 'ਤੇ ਪਰ ਹੁਣ ਇੱਦਾਂ ਦੀ ਕੋਈ ਗੱਲ ਨਹੀਂ ਆ ਕਿਉਂਕਿ ਸਾਰੇ ਇਕੱਠੇ ਸ਼ਾਮ ਨੂੰ ਬੈਠਦੇ ਆ ਇੱਥੇ ਫਿਰ ਕੋਈ ਇੱਦਾਂ ਦਾ ਹੈ ਨਹੀਂ ਆ ਡਰ ਨਹੀਂ ਆ ਕਿ ਮੋਟਰ 'ਤੇ ਤੁਸੀਂ ਜਾਣਾ ਨਹੀਂ ਇੱਥੇ ਵਾਲਾ ਮਾਹੌਲ ਬਣਾਤਾ ਹਾਂਜੀ ਹਾਂਜੀ ਬਹੁਤ ਵਧੀਆ ਉਪਰਾਲੇ ਕੀ ਕਹਿਣਾ ਚਾਹੋਗੇ ਮਾਤਾ ਜੀ ਇਸ ਉਪਰਾਲੇ ਬਾਰੇ ਬਹੁਤ ਵਧੀਆ ਜੀ ਮੈਂ ਤਾਂ ਨਾਨੀ ਲੱਗ ਰਹੀ ਮੈਂ ਤਾਂ ਉੱਦਾਂ ਦੀ ਵੇਖ ਕੇ ਬਹੁਤ ਖੁਸ਼ ਹਾਂ ਨਾਨੀਆਂ ਤਾਂ ਵੈਸੇ ਬੜੀ ਖੁਸ਼ ਹੁੰਦੀ ਹੈ ਬੱਚੇ ਕੁਝ ਕਰਨ ਤਾਂ ਸਭ ਤੋਂ ਜ਼ਿਆਦਾ ਦਾਦੀਆਂ ਅਤੇ ਨਾਨੀਆਂ ਹੀ ਖੁਸ਼ ਹੁੰਦੀਆਂ ਹੈ ਸਹੀ ਗੱਲ ਹੈ ਧੀਏ ਬਹੁਤ ਖੁਸ਼ ਹਾਂ ਬਹੁਤ ਸੋਹਣਾ ਨਾਲ ਫੋਟੋ ਆਉਂਦੀਆਂ ਮੀਡੀਆ 'ਚ ਹੁਣ ਤਾਂ ਕੈਮਰੇ 'ਚ ਲੋਕ ਖਿੱਚ ਕੇ ਜਾਂਦੇ ਆ ਹਾਂਜੀ ਤਿਹਾੜੀਆਂ ਦਰਸ਼ਨ ਕਰ ਲੈ ਨਾਲੇ ਨਾਲੇ ਉੱਦਾਂ ਦੀ ਖੁਸ਼ ਹਾਂ ਤਿੰਨ ਚਾਰ ਵਾਰ ਮੈਂ ਆ ਗਈ ਹਾਂ ਇੱਥੇ ਪੜ੍ਹਦੇ ਉੱਥੇ ਕਿਤਾਬਾਂ ਪੜ੍ਹਦੇ ਇੱਥੇ ਆ ਕੇ ਨਹੀਂ ਮੈਂ ਮੈਂ ਨਪਾੜੋ ਹਾਂ ਪੜ੍ਹਦੀ ਨਹੀਂ ਮੈਂ ਇੱਦਾਂ ਹੀ ਵੇਖਦੀ ਹਾਂ ਬਸ ਗੱਲਾਂ ਕਰਦੇ ਹੋ ਕੀ ਕੀ ਦੱਸਦੇ ਇੱਥੇ ਲੋਕ ਬੈਠੇ ਹੁੰਦੇ ਆ ਬਹੁਤ ਬੈਠੇ ਹੁੰਦੇ ਆ ਸੋਹਣੀਆਂ ਗੱਲਾਂ ਕਰਦੇ ਚਾਹ ਵਾ ਚੱਲ ਕਹਿੰਦੇ ਇੱਥੇ ਪਹਿਲੇ ਕੁੜੀਆਂ ਨੂੰ ਆਉਣ ਨਹੀਂ ਦਿੰਦੇ ਸੀ ਮੋਟਰ 'ਚ ਉਹ ਵੀ ਇੱਦਾਂ ਹੀ ਸੀ ਹੁਣ ਆਉਂਦੇ ਹੁਣ ਤਾਂ ਜਿਹੜੀਆਂ ਪੜ੍ਹਦੀਆਂ ਬੱਚੀਆਂ ਅਤੇ ਕਿਤਾਬਾਂ ਲਿਜਾਂਦੀਆਂ ਇੱਥੋਂ ਵੇਖੀਦਾ ਫਿਰ ਜਾ ਕੇ ਪੜ੍ਹਦੀਆਂ ਹਾਂ ਤੁਸੀਂ ਵੀ ਆਉਂਦੇ ਉੱਥੇ ਪੜ੍ਹਨ ਹਾਂਜੀ ਕਿਹੜੀਆਂ ਕਿਹੜੀਆਂ ਬੁੱਕਸ ਪੜ੍ਹ ਲਈਆਂ ਮੈਂ ਤਾਂ ਕੋਮਿਕਸ ਅਤੇ ਕਹਾਣੀ ਦੀਆਂ ਪੜ੍ਹਦਾ ਹੁੰਦਾ ਅੱਛਾ ਕੋਮਿਕਸ ਹੀ ਪੜ੍ਹਦੇ ਹੁੰਦੇ ਹੋ ਹਾਂਜੀ ਵਧੀਆ ਲੱਗਦਾ ਫਿਰ ਇੱਥੇ ਆ ਕੇ ਹਾਂਜੀ ਮਾਹੌਲ ਬਦਲ ਗਿਆ ਹੁਣ ਸੋਹਣਾ ਮਾਹੌਲ ਹੋ ਗਿਆ ਹਾਂਜੀ ਚਲੋ ਬਹੁਤ ਵਧੀਆ ਦੇਖੋ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਅਤੇ ਘਰ ਦੇ ਖੁਸ਼ ਹੁੰਦੇ ਨਾਲੇ ਪਿੰਡ ਵਾਸੀ ਕਿੰਨੇ ਖੁਸ਼ ਹੋਣਗੇ ਇਹਦਾ ਵੀ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਬਹੁਤ ਸੋਹਣਾ ਉਪਰਾਲਾ ਹੈ
तो उम्मीद करते हैं कि होर लोग इस नाल जुड़न, होर लोग किताबा पढ़न आन, तो बहुत वधिया उपराला है। तो मैनूं लगता है कि जिहड़े लोग देख भी रहे हैं वह भी बहुत खुश होणगे कि पंजाब का जो नौजवान पीढ़ी है वह सोहने सोहने उपराले कर रही है, सोहने सोहने कदम चक रही है पंजाब नूं एक वधिया थां बनाउण लई, जिथे कोई भी बाहर ना जाए उत्थे ही रहे ते इत्थे सोहना जीवन बतीत कर सके। बहुत बहुत शुक्रिया डेली पोस्ट पंजाबी तो जुड़न लई। मैम थैंक यू तुहाडा आउण वास्ते। एक्चुअली है ना कि हुण फोन आंदे है कि असीं किवें लाइब्रेरी बनाई है, तो उन्होंने वास्ते मैं अपना कंटैक्ट नंबर देना चाहुंदा, तो एक फेसबुक अकाउंट है तो और इंस्टाग्राम तक अकाउंट है तेरा तेरा लाइब्रेरी, जो किसी ने अपने किताबा थोड़ियाँ लैके स्टार्ट करनी हो पिंड लाइब्रेरी उसने फ्री ऑफ कॉस्ट किताबा देवे, और प्लस जो किसी ने अपनी कि पेंटिंग किदा बनाई जाए कि लोगों को जुड़िया जाए किसी तरह की कोई जानकारी लैनी है वो सू 8283870384 कंटैक्ट करके कि अपने पिंड क्योंकि अपने पंजाब हरेक थान ठेके खुले पे उन्नी लाइब्रेरियां बन जाए भगत सिंह कि जो पंजाब उन्होंने सोचा सी सज सकते हैं। तो भगत सिंह क्योंकि आप भी जेलों से किताबा पढ़ते रहे, लास्ट टाइम तक किताबा पढ़ते रहे कि उन्होंने जो भगत सिंह पंजाब बनाना है तो आप लाइब्रेरी हरेक ज्ञान नाल सांझ पानी पेगी, तो वह साढ़े नाल कंटैक्ट कर सकते कोई वीर तो ता इतने आने। धन्यवाद मैम, बहुत बहुत शुक्रिया जी। कहा जाता है कि जे सोच चंगी हो तो कुछ भी कर सकते हो, सिर्फ एक सोच चंगी होनी चाहिए, थोड़े दिमाग में कुछ वधिया सोचा होना चाहिए तो कभी भी कोई भी चीज़ थोड़े ऑब्सटिकल नहीं बन सकती, थोड़े राह में थोड़ी रुकावट नहीं बन सकती। तो देखो पिंड के नौजवान ने कितना वधिया काम शुरुआत की है, नाले पिंड के लोग कितने खुश ने, नाले असीं तुहानूं दौरा भी दिखाया, पूरी लाइब्रेरी घूम के दिखाई कि कितनी सोहनी लाइब्रेरी बनी हुई है। तो कोई होर भी वीर ने जो लाइब्रेरी इस तरह की बनाना चाहते हैं तो फ्री ऑफ कॉस्ट उन्होंने किताबा पहुँचाइया जाएंगी, प्रोवाइड किए जाएंगे, पूरी तरह उन्होंने सहायता भी की जाएगी, इन्होंने तुम संपर्क कर सकते हो। कैमरामैन मिक्की के साथ जसनूर, तो मैं डेली पोस्ट पंजाबी सुल्तानपुर लोधी।